सास तेनू की लड़ाई। मैं बोलूंगी आ सास, आ सास जी, आ नू जी, आओ आ सास जी, दे इन्हां दी लड़ाई हुंदी नहीं। हेलो जी, सत श्री अकाल सारिआं दा, स्वागत है साडे चैनल ते जिसदा नाम है जट्टी इन पंजाब। ते अज असी जिहड़ी वीडियो लै के आए आ तुहाडे लई, ओह अनवर महसूद जी दी है, जिन्हां दी वीडियोस जिहड़ी आ बहुत ज्यादा फनी हुंदीआं ने, पंजाबी हुंदीआं ने, है वी पाकिस्तान दे जिहड़े इस वीडियो दा टाइटल पता की है, सास ते बहू की लड़ाई। ते अज इत्थे असीं जिहड़ा रिएक्शन कर लगे आ, सो करदे आ वीडियो स्टार्ट। जेकर वधिया लगे लाइक जरूर कर दिओ, ते जेकर पहली वारी वीडियो वेख रहे हो ते चैनल नूं सबसक्राइब जरूर कर दिओ, ते कमेंट करके जरूर दस्सिओ कि तुहानूं किवें दी लगी है। सो लेट्स वॉच द वीडियो, अज देखदे आ किद्दां दी लड़ाई होंदी है। ना बहू से कहती है कि तू जेड़ी भी गल करनी है ओ डैडी तत्ती करनी तत्ती गल, तू जेड़ी भी गल करनी है ओ डैडी तत्ती करनी है, तेनू बुढ़ी माई की आखे, तू एक दिया छत्ती करनी है। की तकड़ा है किसे पूरी दुनिया फानी दा, एक तेरा हाथ जनानी दा, मुड़ एटा मान जवानी दा। नहीं तेनू खौफ बजुर्गां दा, शेर सुनिए, नहीं तेनू खौफ बजुर्गां दा, नहीं तेनू दीद भरावां दी, पा अखी सुरमा शर्मा दा, ला सुरखी कुड़े आजावां दी। ना तेरी कनी कांटे ने, ना तेरे बाही चूड़े ने, तेरा जेवर सुर्खी पाउडर है, तेरे सब में फैशन कूड़े ने। और नू कह दिए सास नू, कभी सुरमा तेनू चुभदा है, कभी मेरा सवानता लड़ जाए, तुझे इंजे बटन बनी है जी में तेल जवान दा लड़ता जो मेरी मिट्टी मिलनी है, हाथ पा के मेरे पल्ले नू तू साड़िया तंदा गिनी। गल कर रही तू तो ਉਤੋਂ ਗਮੰਡਣ ਆ ਗਈ ਏ। ਉਹ ਪੁੱਛਦੀ ਏ ਸਹੇਲੀ ਉਹਦੀ ਨੂੰ ਦੀ, ਉਹਨੂੰ ਕਹਿੰਦੀ ਏ ਕੀ ਹੋਇਆ, ਕਹਿੰਦੀ ਏ ਮੇਰੇ ਨਾਲ ਮੁਤੱਕਾ ਲੈਂਦੀ ਏ, ਇਹਨੂੰ ਮੇਰ ਜਦੋਂ ਵੀ ਮਿਲਦੀ ਏ ਫੱਫੇ ਕੁੱਟਣ ਕਹਿੰਦੀ ਏ ਕਿ ਉਹ ਆਟਾ ਗੁੰਦੀ ਹਿਲਦੀ ਏ। ਇਹ ਕਿਉਂ ਮੈਨੂੰ ਟੋਕਾਂ ਕਰਦੀ ਏ, ਇਹ ਬੁੱਢੀ ਏ, ਇਹ ਅਣੀ ਏ, ਇਹ ਸਾਪਣੀ ਗੋਰੇ ਪਹਿਣਾ ਏ, ਮੈਂ ਆਪਣੀ ਕੀਤੀ ਪਾਣੀ ਏ, ਤੇ ਕਈ ਜੋ ਕਬੱਲੀ ਚਮੜੀ ਏ, ਨਾ ਡਰਦੀ ਏ ਨਾ ਮਰਦੀ ਏ, ਨਿਤ ਨਵੇਂ ਢੰਡੋਰੇ ਦਿੰਦੀ ਏ, ਨਿਤ ਨਵੇਂ ਤਮਾਸ਼ੇ ਕਰਦੀ ਏ। ਸੱਸ ਜਵਾਬ ਦਿੰਦੀ ਏ ਕਿਸੇ ਮੂਲ ਨਾ ਡਿੱਠੀ ਹੋਵੇਗੀ, ਕੋਈ ਏਡੀ ਰੰਨ ਕੋ ਪੱਤੀ ਨਹੀਂ, ਕਿਉਂ ਸਪਣੀ ਨੂੰ ਮੂੰਹ ਲਾਇਆ ਏ, ਮੈਂ ਤੱਤੀ ਤੱਤ ਪੜਦੀ ਨੀ। ਉਹ ਘਰ ਮੇਰੇ ਪਟੋਲਾ ਆਇਆ ਸੀ ਕਿ ਤੋਪ ਦਾ ਗੋਲਾ ਆਇਆ, ਘਰ ਮੇਰੇ ਪਟੋਲਾ ਆਇਆ ਸੀ ਕਿ ਤੋਪ ਦਾ ਗੋਲਾ ਆਇਆ ਸੀ, ਸੜ ਗਏ ਨਸੀਬ ਨਵਾਣੀ ਦੇ ਜਦੋਂ ਇਸ ਦਾ ਡੋਲਾ ਆਇਆ ਸੀ। ਜਦ ਸ਼ਾਮੂ ਬਾਬੂ ਬਾਪੂ ਆਵੇਗਾ, ਜਾ ਖਸਮੇ
ਹੋਵੇਗੀ, ਹੁਣ ਸਾਰਾ ਲੋਕ ਹਸਾਂਦੀ ਏ, ਮੁੜ ਰੋ ਕੇ ਸੱਚੀ ਹੋਵੇਗੀ। ਉਹ ਇਹਦੇ ਪਾਣੀ ਇੰਜੇ ਹੀ ਕਿ ਜਿਵੇਂ ਖਡੌਣਾ ਮਿੱਟੀ ਦਾ, ਕੋਈ ਇਹ ਸੁਜਾੜਾ ਪਾਇਆ ਏ, ਕੋਈ ਨਖਰੇ ਮਾਂ ਪਿਓ ਪਿੱਟੀ ਦਾ, ਇਹਨੇ ਚਿਰ ਚੋ ਸਜੀ ਮੁੱਚੀ ਲੜ ਪੈਂਦੀਆਂ ਨੇ ਤੇ ਸਹੁਰਾ ਵਿਚਾਰਾ ਬੈਠਾ ਹੁੰਦਾ, ਉਹ ਨਹੀਂ ਆਉਂਦਾ, ਆਉਂਦਾ ਨੀ ਅੜੀਓ ਨੀ, ਨੀ ਅੜੀਓ ਨੀ, ਨਾ ਲੜੀਓ ਨੀ, ਨਾ ਲੜੀਓ। ਇਹਨੇ ਜੀ ਜੋ ਮੁੰਡਾ ਆ ਗਿਆ ਜਿਹਦਾ ਚੱਕੀ ਥੱਲੇ ਹੱਥ ਆਏ ਆ, ਉਹ ਆਦੇ ਕਿਹਾ ਪਿੱਟ ਸਿਆਪਾ ਪੈਂਦਾ ਏ, ਨਿਤ ਖਲਕਤ ਇਕੱਠੀ ਹੁੰਦੀ ਏ, ਕੀ ਬੜੀਆਂ ਵਾਸਤੇ ਝੁੱਗੇ ਨੂੰ ਇੱਕ ਪਿੱਟਦੀ ਏ, ਇੱਕ ਰੋਂਦੀ ਏ, ਮੈਂ ਥੱਕਾ ਟੁੱਟਾ ਘਰ ਆਇਆ, ਘਰ ਉਹ ਇੱਟ ਖੜਕਾ ਏ, ਇੱਥੇ ਜਿਹੜਾ ਸਿੱਧੇ ਚੜਿਆ ਏ ਉਹ ਆਪਣੀ ਜ਼ਿੱਦ ਦਾ ਪੱਕਾ ਏ, ਇਸ ਨਿਤ ਦੀ ਖੁੜਦਾ ਖੁੜ ਵੀ ਨੇ, ਕਈ ਸਭਨਾਂ ਦੀ ਮੱਤ ਮਾਰੀ ਏ, ਜਿਹੜੀ ਪਰਸੋਂ ਸੀ, ਜਿਹੜੀ ਕੱਲ ਵੀ ਸੀ, ਅੱਜ ਉਹ ਭੰਡੀ ਗੁਆਰੀ ਏ, ਇਸ ਮਹੱਲੇ ਦੇ ਵਿੱਚ ਡਿੱਠਾ ਜੇ ਕਦੀ ਇਸ ਤਰ੍ਹਾਂ ਪੇੜ ਪੈਂਦੇ ਨੇ, ਇੱਥੇ ਹੋਰ ਵੀ ਲੋਕੀ ਵਸਦੇ ਨੇ, ਇੱਥੇ ਹੋਰ ਵੀ ਲੋਕੀ ਰਹਿੰਦੇ ਨੇ, ਇੱਥੇ ਹੋਰ ਵੀ ਲੋਕੀ ਵਸਦੇ ਨੇ। ਅਸੀਂ ਤੇ ਨੂੰ ਕਹਿੰਦੀ ਏ, ਮੈਂ ਇਸ ਕੁਪਤੀ ਸੱਸੂ ਦੇ ਝਗੜੇ ਤੋਂ ਡਾਢੀ ਅੱਕੀ ਆ, ਨਹੀਂ ਮੁੜਦੀ ਗੱਲ ਵਧਾਉਣੇ ਤੋਂ, ਮੈਂ ਤਰਲੇ ਲੈ ਲੈ ਥੱਕੀ ਆ, ਤੇ ਕੋਈ ਚੋਪਾ ਕਦ ਤੱਕ ਜਰਦਾ ਏ, ਕੋਈ ਸੂਹਾਂ, ਇਹ ਉਰਦੂ ਮੈਂ ਸੂਹਾਰੇ ਰੂਹ ਜਿਸੇ ਕਹਿਤੇ ਹੈ, ਪੰਜਾਬੀ ਮੈਂ, ਕੋਈ ਚੋਪਾ ਕਦ ਤੱਕ ਜਰਦਾ ਏ, ਕੋਈ ਸੂਹਾਂ ਕਦ ਤੱਕ ਸਹਿੰਦਾ ਏ, ਮੇਰਾ ਇੱਥੇ ਹੁਣ ਗੁਜ਼ਾਰਾ ਨਹੀਂ ਏ, ਵਿਹੜਾ ਵੱਢਣ ਪੈਂਦਾ ਏ, ਸਾਫ ਸੁਥਰਾ ਇੱਥੇ ਆਉਂਦਾ ਏ, ਕਿਸੇ ਵੱਡੇ ਨੂੰ ਨਾ ਨਿੱਕੇ ਨੂੰ, ਮੈਂ ਪਈ ਪੇਕੇ ਜਾਂਦੀ ਆ, ਸਭ ਆਪਣੇ ਸੁਰਜਣ ਟਿੱਕੇ ਨੂੰ। ਓ ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ। ਪਰ ਸਾਡੇ ਘਰ ਜਿੱਦਾਂ ਨਹੀਂ ਹੁੰਦਾ, ਬਿਲਕੁਲ ਵੀ ਨਹੀਂ, ਸਾਡੇ ਘਰ ਬਿਲਕੁਲ ਨਹੀਂ ਹੁੰਦੀ ਹੈ। ਸ਼ਾਨ ਸੁਭਾਅ ਦੇ ਤੁਮੇ ਬਾਲਵੀਰ ਵਿੱਚ ਨਾ ਜਿਹੜੀ ਹੁੰਦੀ ਸੀ ਨਾ ਰਾਣੀ, ਜਿਹੜੇ ਮਤਲਬ ਕਿ ਭਿਅੰਕਰ ਰਾਣੀ, ਪਤਾ ਨੀ ਕੀ ਉਹਦਾ ਨਾਂ ਸੀ, ਉਹਦਾ ਨਾਂ ਸੀ, ਉਹਦਾ ਜਿਹੜਾ ਅਸਿਸਟੈਂਟ ਜਾਣੀ ਹੈ ਪੀ ਦੂਜਾ, ਉਹਨੂੰ ਕਹਿੰਦੇ ਸੀ ਤੁਬ ਤਬਾ, ਉਹਨੇ ਕਹਿੰਦੇ ਸੀ, ਉਹਨੇ ਕਹਿੰਦੇ ਕਿ ਦੂਜੇ ਨੂੰ ਕਹਿੰਦੇ ਬਾਲਵੀਰ ਦੇ ਅਸਿਸਟੈਂਟ। ਅਨਵਰ ਮਹਿਸੂਦ ਜੀ ਦੀਆਂ ਜਿੰਨੀਆਂ ਵੀ ਇਹ ਪੋਇਟਰੀ ਹੁੰਦੀ ਹੈ, ਉਹਨਾਂ ਦੀ ਫਨੀ ਪੋਇਟਰੀ ਹੁੰਦੀ ਹੈ, ਔਰ ਸਾਹ ਦੇ ਵਿੱਚ ਕੋਈ ਨਾ ਕੋਈ ਮੈਸੇਜ ਜ਼ਰੂਰ ਹੁੰਦਾ ਹੈ। ਸੋ ਇਹ ਪੋਇਟਰੀ ਵੀ ਜਿਹੜੀ ਸੱਸ ਅਤੇ ਨੂੰਹ ਦੀ ਸੀ, ਬਹੁਤ ਫਨੀ ਸੀ, ਅਤੇ ਸੱਚੀਆਂ ਗੱਲਾਂ ਹੀ, ਕਿਸੇ ਨਾ ਕਿਸੇ ਦੇ ਕਈਆਂ ਦੇ ਘਰਾਂ 'ਚ ਇਹ ਚੀਜ਼ ਹੁੰਦੀ ਹੈ, ਗੱਲਾਂ ਸੱਚੀਆਂ ਨੇ, ਕੋਈ ਇਹ 'ਚ ਗੱਲ ਨਹੀਂ ਕਿ ਇਹਨੇ ਕੱਲ੍ਹ ਕੋਈ ਵੀ ਝੂਠ ਕੀਤੀ ਹੈ, ਭਾਵੇਂ ਫਨੀ ਤੌਰ 'ਤੇ ਉਹਨਾਂ ਨੇ ਆਪਣਾ ਜਿਹੜਾ ਕਿਰਦਾਰ ਉਹ ਪੇਸ਼ ਕੀਤਾ, ਪੋਇਟਰੀ ਆਪਣੀ ਪੇਸ਼ ਕੀਤੀ, ਬਹੁਤ ਵਧੀਆ ਕੀਤੀ ਸੀ। ਕਿੱਦਾਂ ਦੀ ਲੱਗੀ ਮੰਮੀ? ਵਧੀਆ ਲੱਗੀ, ਮੂੰਹ ਸੱਚ ਦੀ ਲੜਾਈ
ਪਰ ਇੱਥੇ ਨਹੀਂ ਹੁੰਦੀ ਬਿਲਕੁਲ ਸੋ ਵੀਡੀਓ ਬਹੁਤ ਵਧੀਆ ਲੱਗੀ ਸੋ ਤੁਸੀਂ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਹੈ ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਤਦ ਤੱਕ ਲਈ ਸਤਿ ਸ਼੍ਰੀ ਅਕਾਲ।